ਦੋਸਤੋ ਸਫ਼ਰ ਤੇ ਜਾਂਦਿਆਂ ਕਿਤੇ ਵੀ ਘਰੋਂ ਬਾਹਰ ਨਿਕਲਦੇ ਆ, ਗਰਮੀਆਂ ਦੇ ਦਿਨ ਨੇ, ਕਿਤੇ ਪਿਆਸ ਲੱਗੇ ਕਿਤੇ ਭੁੱਖ ਲੱਗੇ, ਸਾਡੇ ਕੋਲ ਦੋ ਆਪਸ਼ਨਸ ਹੁੰਦੀਆਂ ਨੇ। ਜ਼ਿਆਦਾਤਰ ਇੱਕੋ ਹੀ ਲੈ ਕੇ ਚੱਲਦੇ ਆ, ਕਿਸੇ ਹੋਟਲ ਤੇ ਕਿਸੇ ਜਗ੍ਹਾ ਖੜ ਕੇ ਅਸੀਂ ਆ ਕੋਲਡ ਡਰਿੰਕ ਤੇ ਹੋਰ ਇਦਾਂ ਦੇ ਜ਼ਹਿਰੀਲੇ ਪਦਾਰਥ ਖਾ ਪੀ ਲੈਂਦੇ। ਪਰ ਜੇ ਅਸੀਂ ਸਿੱਧੇ ਰੂਪ ਨਹੀਂ, ਅਸਿੱਧੇ ਰੂਪ ਦੇ ਵਿੱਚ ਕਿਸਾਨਾਂ ਦੀ ਮਦਦ ਕਰਨੀ ਚਾਹੀਏ ਤਾਂ ਅਸੀਂ ਆਪਣੇ ਪੰਜਾਬ ਦੇ ਵੇਰਕਾ ਬ੍ਰਾਂਡ ਨੂੰ ਪ੍ਰਮੋਟ ਕਰ ਸਕਦੇ ਹਾਂ। ਇੱਥੇ ਰੁਕ ਕੇ ਕਿਤੇ ਵੀ ਸਾਨੂੰ ਆਪਸ਼ਨ ਮਿਲੇ, ਕਿਸੇ ਵੀ ਵੇਰਕਾ ਬੂਥ ਤੇ ਅਸੀਂ ਪ੍ਰੋਡਕਟ ਲੈ ਸਕਦੇ ਹਾਂ। ਤੇ ਪ੍ਰੋਡਕਟ ਕਿੰਨੇ ਵਧੀਆ ਆ ਗਏ ਨੇ, ਆਓ ਤੁਹਾਨੂੰ ਦਿਖਾਉਂਦੇ।